और तुसीं देखिया ही है कि किस तरह उन्होंने अपनी जान दुख च पा के 65 बंदे बचाए क्योंकि वह बहादुरी की एक मिसाल थी। सारे कहते असी नहीं जाना एंड ही वॉज ओनली वन जिन्होंने कहा भी मैं जावांगा। जो तो सिनेमे च मूवी जाके देखी किदां दा रिस्पोंस सीगा, चाह सीगा पूरा चेहरे ते एकदम? हाँ चाह तो बहुत सी, पर वही 72 घंटे जेडे उन्होंने तकलीफ वाले से 13 तो लैके 16 तक वो बड़े याद आए। ये जो कैप्सूल है ये अपने रांची एक उत्थे म्यूजियम है, उत्थे कैप्सूल प्रिजर्व किया गया इन द म्यूजियम। म्यूजियम में वो सारा रखा है, उत्थे आलो की जाके देखते हैं। उत्थे दी एक किताब है ना जेडी, हां जी, बुक स्कूल च, उत्थे इना दा छोटा जा ए जिक्र है सारा। अच्छा, स्कूलों दे विच सिलेबस च पढ़ाया जांदा? हां जी हां जी, जिक्र है। बाद विच कदी बंगाल गए उन्हां लोकां नूं मिले जिहड़े 65 लोकां नूं उत्थों कढ़िया सीगा, उन्हां दे परिवारां नूं जां उन्हां नूं कदी मिले? मेरी शुरू तो आदत सी मैं उन्होंने काम च कदे इंटरफेयर नहीं सी कीता। वो कहते मैं तेरी रसोई च तेरे घर से इंटरफेयर नहीं करना, तू मेरे माइनिंग च इंटरफेयर नहीं करना। वो एक माइनिंग मैन से बहुत स्ट्रोंग। तुसी देख रहे हो प्राइम एशिया टीवी, तुहाडा सारयां दा ही बहुत स्वागत। मैं जोगराज सिंह कालों। अज इस प्रोग्राम दे विच असीं तुहाडे नाल गल करनी है बहुत एक अहम विषय दे उत्ते। रीसेंटली तुसीं सिनेमे घरां दे विच ते नाल दी नाल ही नैटफ्लिक्स दे उत्ते मूवी देखी मिशन राणीगंज। जिन्हां ने देख ली उस गलबात नाल रिलेट कर पाउणगे, जिन्हां ने नहीं देखी वह मूवी जाके देख सकते हैं, क्योंकि अज असीं जिन्हां नाल गल करनी आ उस मूवी दे विच अक्षय कुमार वालों जिन्हां दा रोल प्ले किया गया सरदार जसवंत सिंह गिल, उन्हां दी फैमिली अज साडे नाल स्टूडियो दे विच मौजूद आ। सो साडे नाल निर्दोष कौर गिल, उन्हां दी धर्मपत्नी सरदार जसवंत सिंह गिल हुणां दी, ते नाल उन्हां दा सपुत्र रणदीप सिंह गिल मौजूद ने। सो मिशन राणीगंज मूवी दे नाल एक ट्रू मूवी सी जिहदे नाल आधारित गलबात अज इस प्रोग्राम दे विच करांगे। उन्हां दे परिवार कोलों जाणांगे कि गिल साहब किद्दां दे सन निजी जिंदगी दे विच, जदों मूवी बनी परिवार दा रिएक्शन की है, हुण किवें लोकां वल्लों प्यार मिलदा। सो सारी गलबात अज असीं सरदार जसवंत सिंह गिल, लेट सरदार जसवंत सिंह गिल उन्हां दे परिवार दे नाल करांगे। ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਤੁਹਾਡਾ ਜੀ ਆਇਆਂ ਜੀ। ਕੀ ਹਾਲ ਨੇ ਆਂਟੀ ਸੇਤਾਂ? ਠੀਕ ਹੈ ਜੀ। ਤੁਹਾਡਾ ਭਾਜੀ ਕੀ ਹਾਲ ਚਾਲ? ਠੀਕ ਠਾਕ ਜੀ। ਸਭ ਤੋਂ ਪਹਿਲਾਂ ਤੇ ਲੇਟ ਸਰਦਾਰ ਜਸਵੰਤ ਸਿੰਘ ਗਿੱਲ ਹੋਣਾਂ ਲਈ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਜੀ। ਉਹ ਇੱਕ ਬਹੁਤ ਵੱਡੇ ਨਾਇਕ ਸਨ, ਇੱਕ ਯੋਧੇ ਸਨ, ਜਿਹੜੇ ਹੋਰਨਾਂ ਵਾਸਤੇ ਲੜੇ, ਇੱਕ ਪਰਉਪਕਾਰੀ ਦੀ ਬਹੁਤ ਵੱਡੀ ਮਿਸਾਲ ਜਿਹੜੀ ਉਹ ਦੁਨੀਆ ਨੂੰ ਦੇ ਕੇ ਗਏ ਨੇ। ਤੇ ਉਹਦੇ ਵਿੱਚ ਤੁਹਾਨੂੰ ਬਹੁਤ ਵੱਡੀ ਵਧਾਈ ਹੈ, ਕਿਉਂਕਿ ਹੌਸਲਾ ਜਿਹੜਾ ਪਿੱਛੋਂ ਕਰਜ ਆ ਜੋ ਤੁਸੀਂ ਉਹਨਾਂ ਨੂੰ ਦਿੰਦੇ ਰਹੇ ਜਾਂ ਪਰਿਵਾਰ ਤੋਂ ਮਿਲਦਾ ਰਿਹਾ, ਉਹ ਬਹੁਤ ਵੱਡਾ ਰੋਲ ਪਲੇ ਕਰਦਾ ਨਾ। ਕਿਵੇਂ ਯਾਦ ਕਰਦੇ ਹੋ ਅੱਜ ਸਰਦਾਰ ਗਿੱਲ ਸਾਹਿਬ ਨੂੰ? ਮੈਂ ਉਹਨਾਂ ਨੂੰ ਇੱਕ ਤਕਰੀਬਨ ਮੈਂ ਸਾਧੂ ਮਹਾਤਮਾ ਵਾਂਗੂ ਕਰਦੀ ਹਾਂ। ਉਹ ਇੱਕ ਬਹੁਤ ਹੀ ਅੱਛੇ ਬੰਦੇ ਸੀ, ਉਹਨਾਂ ਵਿੱਚ ਹਰ ਕੁਆਲਿਟੀ ਸੀਗੀ ਜਿਹੜੀ ਆਮ ਆਦਮੀ 'ਚ ਨਹੀਂ ਹੁੰਦੀ। ਬੜੇ ਬਹਾਦਰ ਸੀਗੇ, ਬੜੇ ਗੁਰਸਿੱਖ ਸੀਗੇ, ਆਪਣੇ ਧਰਮ ਦੇ ਪੂਰੇ ਸੀਗੇ, ਔਰ ਗੁਰੂ ਗੋਬਿੰਦ ਸਿੰਘ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਜੋ ਸਿੱਖਿਆਵਾਂ ਸੀ ਉਹਨਾਂ 'ਤੇ ਪੂਰੇ ਉਤਰਦੇ ਸੀਗੇ। ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਜਾਨ ਦੁੱਖ 'ਚ ਪਾ ਕੇ 65 ਬੰਦੇ ਬਚਾਏ, ਕਿਉਂਕਿ ਉਹ ਬਹਾਦਰੀ ਦੀ ਇੱਕ ਮਿਸਾਲ ਸੀ। ਸਾਰੇ ਕਹਿੰਦੇ ਅਸੀਂ ਨਹੀਂ ਜਾਣਾ ਐਂਡ ਹੀ ਵਾਜ਼ ਓਨਲੀ ਵਨ ਜਿਹਨਾਂ ਨੇ ਕਿਹਾ ਵੀ ਮੈਂ ਜਾਵਾਂਗਾ, ਕੁਛ ਨਹੀਂ ਹੁੰਦਾ, ਮੈਂ ਜਾਵਾਂਗਾ ਐਂਡ ਉਹ ਚਲੇ ਗਏ। ਅੱਛਾ, ਅਤੇ ਇੱਕ ਵਾਰੀ ਤਾਂ ਮਨ ਨੂੰ ਥੋੜ੍ਹਾ ਜਿਹਾ ਧੱਕਾ ਵੱਜਿਆ, ਕਿਉਂਕਿ ਮੈਂ ਉਹਨਾਂ ਦੀ ਪਤਨੀ ਸੀ, ਮੈਂ ਵੀ ਉਹਨਾਂ ਵਰਗੀ ਬਹਾਦਰ ਸੀਗੀ। ਮੈਂ ਇਸ ਕਰਕੇ ਮੈਂ ਕਿਹਾ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਸੀਂ। ਜਦੋਂ ਗਏ ਉਦੋਂ ਤਾਂ ਥੋੜ੍ਹਾ ਮਨ ਬਹੁਤ ਘਬਰਾਇਆ। ਜਿਵੇਂ ਮੂਵੀ 'ਚ ਦਿਖਾਇਆ ਗਿਆ ਤੁਸੀਂ ਹੌਸਲਾ ਬਹੁਤ ਦਿੱਤਾ ਉਹਨਾਂ ਨੂੰ। ਹਾਂਜੀ ਹਾਂਜੀ, ਇੱਦਾਂ ਹੀ ਸੀ ਅਸਲ ਜ਼ਿੰਦਗੀ 'ਚ ਵੀ ਤੁਹਾਡੇ ਨਾਲ ਫੋਨ ਤੇ ਗੱਲ ਕਰਦੇ ਸੀ? ਬਿਲਕੁਲ ਅਸਲ ਜ਼ਿੰਦਗੀ 'ਚ ਵੀ ਬਹੁਤ ਜ਼ਿਆਦਾ ਉਹ ਇੱਕਦਮ ਲਵਿੰਗ ਹਸਬੈਂਡ ਸੀਗੇ, ਬਹੁਤ ਹੀ ਅੱਛੇ ਪਤੀ ਅਤੇ ਹਰ ਗੱਲ ਸ਼ੇਅਰ ਕਰਦੇ ਸੀਗੇ। ਹਾਂਜੀ, ਅਤੇ ਹਰ ਗੱਲ ਕਦੇ ਮੇਰੇ ਤੋਂ ਕੋਈ ਗੱਲ ਛੁਪਾਉਂਦੇ ਨਹੀਂ ਸੀਗੇ, ਹਰ ਗੱਲ ਸਾਂਝੀ ਕਰਦੇ ਸੀਗੇ।
ਅਤੇ ਵੈਸੇ ਇਹਦੇ ਬਿਨਾਂ ਵੀ ਕੋਲਰੀ ਵਿੱਚ ਕਈ ਹੋਰ ਵੀ ਵਾਰਦਾਤਾਂ ਹੋਈਆਂ ਜਿੱਥੇ ਉਹਨਾਂ ਨੇ ਬੜੀ ਬਹਾਦਰੀ ਦਿਖਾਈ। ਇੱਕ ਵਾਰੀ ਅੱਗ ਲੱਗ ਗਈ ਉਹਨਾਂ ਦੇ ਕੱਪੜਿਆਂ 'ਤੇ ਬੰਬ ਮਾਰ ਦਿੱਤਾ ਦੁਸ਼ਮਣਾਂ ਨੇ। ਉਹ ਕੋਲਰੀ ਦੇ ਜਿਹੜੇ ਸੀਗੀ ਹੁੰਦੇ ਨੇ ਲੇਬਰ, ਪਰ ਉਹ ਘਬਰਾਏ ਨਹੀਂ। ਉਹਨਾਂ ਨੇ ਉਹਨਾਂ ਕੋਲ ਪਿਸਟਲ ਸੀਗੀ, ਉਹਦੇ ਪਿੱਛੇ ਭੱਜੇ ਅਤੇ ਉੱਥੇ ਉਹਨਾਂ ਨੇ ਉਹਨਾਂ ਨੂੰ ਦੜਾ ਤਾ। ਅੱਛਾ। ਔਰ ਕੱਪੜੇ 'ਤੇ ਅੱਗ ਲੱਗੀ ਹੋਈ ਸੀ ਇਹਨਾਂ। ਓਕੇ। ਫਿਰ ਦੋ ਚਾਰ ਦਿਨ ਹਸਪਤਾਲ ਵੀ ਰਹੇ ਕਿਉਂਕਿ ਸਾਈਡ 'ਤੇ ਬਰਨਸ ਹੋ ਗਏ ਸੀਗੇ। ਚਲੋ, ਉਹਨਾਂ ਦੀ ਜ਼ਿੰਦਗੀ ਦੇ ਹੋਰ ਵੀ ਇਹ ਬਹਾਦਰੀ ਵਾਲੇ ਕਿੱਸੇ ਤੁਹਾਡੇ ਕੋਲ ਜ਼ਰੂਰ ਸੁਣਦੇ ਹਾਂ। ਹਾਂਜੀ ਹਾਂਜੀ। ਗਿੱਲ ਸਾਹਿਬ, ਤੁਹਾਡੇ ਨਾਲ ਵੀ ਨਾਲ ਜ਼ਰੂਰ ਅਸੀਂ ਗੱਲ ਕਰਨਾ ਚਾਹਾਂਗੇ। ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਜੇ ਜਦੋਂ ਸਾਰੇ ਜਾਣੇ, ਕਿਉਂਕਿ ਬਾਪ ਲਈ ਅਤੇ ਬੱਚੇ ਲਈ ਤਾਂ ਬਾਪ ਆਲਰੇਡੀ ਹੀਰੋ ਹੁੰਦਾ ਆ, ਪਰ ਜਦੋਂ ਦੁਨੀਆਂ ਹੀਰੋ ਮੰਨਣ ਲੱਗ ਜੇ, ਜਦੋਂ ਦੁਨੀਆਂ ਨਾਇਕ ਮੰਨਣ ਲੱਗ ਜੇ, ਦੁਨੀਆਂ ਯੋਧਾ ਮੰਨਣ ਲੱਗ ਜੇ, ਫਿਰ ਇੱਕ ਮਾਣ ਅੰਦਰੋਂ ਮਹਿਸੂਸ ਹੁੰਦਾ। ਕਿੱਦਾਂ ਦਾ ਲੱਗਦਾ ਉਹਨਾਂ ਦੀ ਤਸਵੀਰ ਦੇਖ ਕੇ, ਕਿਹੜੀ ਗੱਲ ਧਿਆਨ 'ਚ ਆਉਂਦੀ ਆ? ਉਹ ਤਾਂ ਸਾਨੂੰ ਪ੍ਰਿੰਸ ਬਣਾ ਗਏ ਨੇ ਹਰ ਥਾਂ 'ਤੇ, ਮਤਲਬ ਜਿੱਥੇ ਜਾਓ। ਸਰਦਾਰ ਜਸਵੰਤ ਸਿੰਘ ਗਿੱਲ ਦਾ ਬੇਟਾ ਹੈਗਾ, ਇਹਨਾਂ ਦੇ ਫਾਦਰ ਨੇ ਇਹ ਕੀਤਾ, ਇੰਨੇ ਮਹਾਨ ਸ਼ਖਸੀਅਤ ਦਾ ਬੇਟਾ ਹੈਗਾ। ਅੱਛਾ। ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਇਸ ਗੱਲ 'ਚ, ਅਤੇ ਅਸੀਂ ਵੀ ਚੰਗੇ ਹੋਰ ਸੁਸਾਇਟੀ 'ਚ ਕੁਛ ਕੰਮ ਕਰਨਾ ਚਾਹੁੰਦੇ ਹਾਂ ਜਾਂ ਕਰਾਂਗੇ। ਜੀ, ਤੁਹਾਨੂੰ ਕੀ ਸਿੱਖਿਆ ਦਿੰਦੇ ਸੀਗੇ ਜਦੋਂ ਉਹ ਸਰੀਰ 'ਚ ਸੀਗੇ, ਜਦੋਂ ਉਹ ਜਿਉਂਦੇ ਸੀ, ਕਿ ਕਿਵੇਂ ਦੀ ਸਿੱਖਿਆ ਤੁਹਾਨੂੰ ਦਿੰਦੇ ਸੀਗੇ? ਸਿੱਖਿਆ ਇਹੋ ਦਿੰਦੇ ਸੀ, ਚੰਗੇ ਇਨਸਾਨ ਬਣੋ, ਕਿਸੇ ਦਾ ਦਿਲ ਨਾ ਦੁਖਾਓ, ਮਾੜਾ ਨਾ ਕਰੋ। ਅੱਛਾ। ਜਿਹਦੀ ਹੈਲਪ ਹੋ ਸਕਦੀ ਜ਼ਰੂਰ ਕਰੋ। ਵਰਕਰਸ ਨੂੰ ਕਦੇ ਉੱਚਾ ਨੀਵਾਂ ਨਾ ਬੋਲੋ, ਭਾਵੇਂ ਜੋ ਮਰਜ਼ੀ ਉਹ ਗਲਤੀ ਕਰਨ ਨਾ ਕਰਨ, ਉਹਨੂੰ ਬਿਠਾ ਕੇ ਸਮਝਾ ਦਿਉ, ਬਟ ਆਪਣੀ ਕਦੇ ਵੀ ਪਾਵਰ ਨਾ ਵਿਖਾਓ ਜਾਂ ਉਹਨਾਂ ਨਾਲ ਮਾੜੇ ਨਾ ਹੋਇਓ ਕਦੇ ਵੀ। ਅੱਛਾ। ਅਤੇ ਜੋ ਖਾਣਾ ਪੀਣਾ ਹੈਗਾ ਆਪ ਖਾਣਾ ਹੈਗਾ, ਉਹ ਹੀ ਉਹਨਾਂ ਨੂੰ ਖਵਾਓ, ਸ਼ੇਅਰ ਕਰਾਓ, ਉਹਨਾਂ ਨੂੰ ਮਤਲਬ ਕਿ ਨਾਲ ਲੈ ਕੇ ਤੁਰੋ। ਅੱਛਾ। ਜਦੋਂ ਮੂਵੀ ਬਣੀ ਉਹਨਾਂ 'ਤੇ ਕਿਵੇਂ ਲੱਗਾ ਫਿਰ ਤੁਹਾਨੂੰ? ਉਹ ਜਦੋਂ ਸਿਨੇਮੇ 'ਚ ਮੂਵੀ ਜਾ ਕੇ ਦੇਖੀ, ਕਿੱਦਾਂ ਦਾ ਰਿਸਪੋਂਸ ਸੀਗਾ? ਚਾਹ ਸੀਗਾ ਪੂਰਾ ਚਿਹਰੇ 'ਤੇ ਇੱਕਦਮ? ਹਾਂ, ਚਾਹ ਤਾਂ ਬਹੁਤ ਸੀ, ਪਰ ਉਹ ਹੀ 72 ਘੰਟੇ ਜਿਹੜੇ ਉਹਨਾਂ ਦੇ ਤਕਲੀਫ ਵਾਲੇ ਸੀ, 13 ਤੋਂ ਲੈ ਕੇ 16 ਤੱਕ, ਉਹ ਬੜੇ ਯਾਦ ਆਏ। ਅੱਛਾ। ਅਤੇ ਇੱਕਦਮ ਇੱਕ ਵਾਰੀ ਤਾਂ ਮਨ 'ਚ ਜਦੋਂ ਐਂਡ ਹੋਇਆ, ਮੈਂ ਰੋਈ ਬਹੁਤ, ਕਿਉਂਕਿ ਫਿਰ ਮੈਨੂੰ ਉਹੀ ਉਹ ਸਾਰਾ ਸੀਨ ਯਾਦ ਆ ਗਿਆ ਜਦੋਂ ਖਤਮ ਹੋਈ। ਹਾਂਜੀ, ਕਿਉਂਕਿ ਉਹ ਪਹਿਲੇ ਸਭ ਤੋਂ ਪਹਿਲੇ ਗਏ, 65 ਬੰਦੇ ਬਚਾਏ, ਔਰ ਉਹ 66 ਸੀਗੇ ਜੋ ਵਾਪਸ ਆਏ, ਆਖਰੀ ਸੀਗੇ ਨਾ? ਹਾਂਜੀ, ਆਖਰੀ ਸੀਗੇ। ਤੇ ਅੱਛਾ, ਇੱਕ ਜਿਹੜੀ ਮੂਵੀ ਦੇ ਵਿੱਚ ਚੀਜ਼ ਨਹੀਂ ਮੇਰੇ ਖਿਆਲ ਦਿਖਾਈ ਗਈ ਕਿ ਕੁਛ ਘੰਟਿਆਂ ਬਾਅਦ ਉਹ ਜ਼ਮੀਨ ਵਾਕਈ ਚ ਡਿੱਗ ਗਈ ਸੀਗੀ ਉੱਥੋਂ। ਹਾਂਜੀ, ਉਹ ਕੱਚੀ ਜਗ੍ਹਾ ਸੀਗੀ। ਅੱਛਾ। ਕਿਉਂਕਿ ਉਹ ਕੱਚਾ ਖੂਹ ਜਿਸ ਤਰ੍ਹਾਂ ਆਪਣਾ ਕਰਦੇ ਨੇ, ਪਹਿਲੇ ਗੱਡਾ ਬਣਾਉਂਦੇ ਨੇ, ਇਸ ਤਰ੍ਹਾਂ ਹੀ ਉਹ ਬਣਾਇਆ ਅਤੇ ਉਹਦੇ ਅੰਦਰ ਭੇਜਿਆ ਕੈਪਸੂਲ। ਉਹ ਆਲਮੋਸਟ ਉਦੋਂ 2 ਘੰਟੇ ਬਾਅਦ ਉਹ ਜਿਹੜੀ ਜ਼ਮੀਨ ਸੀ ਉਹ ਕਲੈਪਸ ਹੋ ਗਈ, ਕਿਉਂਕਿ ਥੱਲੇ ਵੀ ਸਾਰਾ ਕਾਦਾ ਸੀ, ਆਲੇ ਦੁਆਲੇ ਪਾਣੀ ਗਿਰ ਰਿਹਾ ਸੀਗਾ। ਉਹ ਅਤੇ ਪਰ ਸ਼ੁਕਰ ਹੈ ਇਹ ਸੇਫਲੀ ਸਾਰੇ ਬੰਦਿਆਂ ਲੈ ਕੇ ਬਾਹਰ ਆ ਚੁੱਕੇ ਸੀਗੇ ਸਾਰਿਆਂ ਨੂੰ ਆ ਗਏ। ਤੁਸੀਂ ਉਹਨਾਂ ਨੂੰ ਰੋਕਿਆ ਨਹੀਂ ਵੀ ਤੁਸੀਂ ਨਹੀਂ ਜਾਣਾ ਥੱਲੇ, ਪਹਿਲਾਂ ਉਹਨਾਂ ਨੂੰ ਆਉਣ ਦਿਓ ਜਾਂ ਤੁਸੀਂ ਨਾ ਜਾਓ? ਨਹੀਂ, ਮੇਰੀ ਸ਼ੁਰੂ ਤੋਂ ਆਦਤ ਸੀਗੀ ਕਿ ਮੈਂ ਉਹਨਾਂ ਦੇ ਕੰਮ 'ਚ ਕਦੇ ਇੰਟਰਫੇਅਰ ਨਹੀਂ ਸੀ ਕੀਤਾ। ਅੱਛਾ। ਉਹ ਕਹਿੰਦੇ ਸੀ ਮੈਂ ਤੇਰੀ ਰਸੋਈ 'ਚ ਤੇਰੇ ਘਰ 'ਚ ਇੰਟਰਫੇਅਰ ਨਹੀਂ ਕਰਨਾ, ਤੂੰ ਮੇਰੇ ਮਾਈਨਿੰਗ 'ਚ ਇੰਟਰਫੇਅਰ ਨਹੀਂ ਕਰਨਾ। ਉਹ ਇੱਕ ਮਾਈਨਿੰਗ ਮੈਨ ਸੀ, ਬਹੁਤ ਸਟਰੋਂਗ, ਅਤੇ ਉਹ ਵੈਸੇ ਵੀ ਉੱਥੇ ਜੇ ਕੋਈ ਬ੍ਰੇਕ ਡਾਊਨ ਹੋ ਜਾਵੇ ਕਿ 24 ਘੰਟੇ ਖੜ੍ਹੇ ਹੋ ਜਾਂਦੇ ਹੁੰਦੇ ਸੀਗੇ, ਕੁਰਸੀ 'ਤੇ ਨਹੀਂ ਸੀ ਬਹਿੰਦੇ ਹੁੰਦੇ। ਮਾਈਨਿੰਗ ਨਾਲ ਇੰਨਾ ਪਿਆਰ ਕਿਉਂ ਸੀ ਉਹਨਾਂ ਦਾ? ਅੱਛਾ, ਉਹਨਾਂ ਦਾ ਇੱਕ ਫਰੈਂਡ ਸੀ ਜੀ, ਇਹ ਜਾ ਰਹੇ ਸੀਗੇ, ਉਹ ਕਹਿੰਦਾ ਮੈਂ ਨਾ ਮਾਈਨਿੰਗ ਜੁਆਇਨ ਕਰ ਰਹੀ, ਉਹਦਾ ਨਾਂ ਕੁਲਵੰਤ ਸਿੰਘ ਸੀਗਾ। ਓਕੇ। ਕਹਿੰਦੇ ਮੈਨੂੰ ਬੜਾ ਸੋਹਣਾ ਲੱਗਿਆ, ਉਹਨੇ ਬਲੇਜ਼ਰ ਪਾਇਆ ਹੋਇਆ ਬੜਾ ਸੋਹਣਾ, ਅਤੇ ਮੈਂ ਉਹਨੂੰ ਪੁੱਛਿਆ ਉਹ ਤੂੰ ਕਿੱਥੇ? ਕਹਿੰਦਾ ਮੈਂ ਨਾ ਮਾਈਨਿੰਗ ਜੁਆਇਨ ਕੀਤੀ ਹੈ ਫਲਾਣਾ ਧੰਨਵਾਦ। ਕਹਿੰਦੇ ਠੀਕ ਹੈ, ਮੈਂ ਵੀ ਇਮਤਿਹਾਨ ਦੇਣਾ। ਇਹ ਐਕਚੁਅਲੀ ਪਹਿਲੇ ਗਏ ਸੀਗੇ ਇਮਤਿਹਾਨ ਇੰਦੌਰ ਦੇਣ, ਹੋਰ ਹੀ ਪਾਸੇ, ਫਿਰ ਕਹਿੰਦੇ ਮੈਂ ਕਿਹਾ ਚੱਲ ਮੈਂ ਹੀ ਕਰਨਾ, ਇਹ ਫਿਰ ਚਲੇ ਗਏ ਧੰਨਵਾਦ, ਉੱਥੇ ਜਾ ਕੇ ਸਿਲੈਕਟ ਹੋ ਗਏ, ਅਤੇ ਫਿਰ ਉੱਥੇ ਹੀ ਇਹਨਾਂ ਨੇ ਮਾਈਨਿੰਗ ਕਾਲਜ ਵਿੱਚ ਇਹਨਾਂ ਨੇ ਪੜ੍ਹਾਈ ਕੀਤੀ 4 ਸਾਲ। ਓਕੇ। ਅੱਛਾ, ਜਿੱਦਾਂ ਮੂਵੀ 'ਚ ਦਿਖਾਇਆ ਗਿਆ ਕਿ ਉਹ ਜਿਹੜੇ ਏਰੀਏ ਦੇ ਵਿੱਚ ਘਟਨਾ ਵਾਪਰੀ ਸੀਗੀ ਰਾਣੀਗੰਜ, ਉਹ ਏਰੀਆ ਵੀ ਇਹਨਾਂ ਦਾ ਨਹੀਂ ਸੀ, ਇਹ ਦੂਸਰੇ ਜਗ੍ਹਾ ਤੇ ਉਸ ਵਕਤ ਅਪਾਇੰਟਡ ਸੀਗੇ। ਹਾਂਜੀ, ਹਕੀਕਤ ਐਵੇਂ ਸੀਗਾ? ਹਾਂਜੀ, ਬਿਲਕੁਲ ਹਕੀਕਤ ਹੈ, ਇਹ ਉੱਥੋਂ ਜਾ ਰਹੇ ਸੀਗੇ, ਰਸਤੇ 'ਚੋਂ ਲੰਘ ਰਹੇ ਸੀਗੇ, ਰਸਤੇ 'ਚੋਂ ਲੰਘ ਰਹੇ ਸੀਗੇ, ਟ੍ਰੈਫਿਕ ਦੇਖ ਕੇ। ਹਾਂਜੀ, ਟ੍ਰੈਫਿਕ ਦੇਖ ਕੇ ਰੁਕੇ, ਲੋਕੀ ਕਹਿੰਦੇ ਟ੍ਰੈਫਿਕ ਕਿਉਂ ਰੁਕੀ, ਕਹਿੰਦਾ ਜੀ ਇੱਥੇ ਮਹਾਵੀਰ ਕਾਲਰੀ ਵਿੱਚ ਬਹੁਤ ਵੱਡਾ ਹਾਦਸਾ ਹੋ ਗਿਆ ਅਤੇ ਬੰਦੇ ਫਸ ਗਏ ਨੇ। ਅੱਛਾ। ਇਹ ਕਹਿੰਦੇ ਮੈਂ ਫਿਰ ਉੱਥੇ ਇੱਕ ਗੱਡੀ ਜਿਹੀ ਰੁਕੀ ਹੋਈ ਸੀ ਬੰਦਿਆਂ ਨੂੰ ਪਾਸੇ ਕਰਕੇ, ਉਹ ਕਾਰ 'ਚ ਮੈਂ ਵਾਪਸ ਆ ਕੇ ਮੈਂ ਮਹਾਵੀਰ ਕਾਲਰੀ ਸਿੱਧਾ ਆ ਗਿਆ। ਅੱਛਾ। ਫਿਰ ਮੈਂ 3 ਦਿਨ ਘਰ ਨਹੀਂ ਗਿਆ ਜਦੋਂ ਤੱਕ ਇਹ ਹਾਦਸਾ ਪੂਰਾ ਨਹੀਂ ਹੋ ਗਿਆ। 3 ਦਿਨ ਉੱਥੇ ਰਹੇ ਹੋਣੇ? ਹਾਂਜੀ ਹਾਂਜੀ, ਘਰ 'ਚ ਗੱਲਬਾਤ ਹੁੰਦੀ ਰਹੀ, ਪਰ ਉੱਥੇ ਉਹ ਉੱਥੋਂ ਨਹੀਂ ਹਿੱਲੇ। ਓਕੇ। ਹਾਂ, ਤੇ ਤੁਹਾਨੂੰ ਕਿਹੜੇ ਵੇਲੇ ਪਤਾ ਲੱਗਾ ਕਿ ਉਹ ਖੁਦ ਥੱਲੇ ਜਾ ਰਹੇ ਨੇ ਸਭ ਤੋਂ ਪਹਿਲਾਂ? ਦੇਖੋ ਜੀ, ਜਦੋਂ ਤੁਹਾਨੂੰ ਦੱਸ ਕੇ ਗਏ ਕਿ ਤਾਂ ਹੋਰ ਪਤਾ ਲੱਗਾ? ਨਹੀਂ ਨਹੀਂ, ਹੋਰ ਪਤਾ ਲੱਗਿਆ।
फिर टेलीफोन आने शुरू हो गए कि गिल साहब जी उन्होंने ऑप्ट करता कि मैं जा रहा थले। अच्छा उदो पता चलिया कि ही ऑप्टेड के वो कहने सारे भज गए कोई ना जान नु तैयार। अच्छा ए बगे बड़े अफसर से गए ते जी हालांकि ना एरिया भी नहीं सी ना ना जनरल मैनेजर से गए है ये कहने जो देखा भी कोई नहीं जा रहा कोई तैयार नहीं जान नु कहने मैं जावांगा। अच्छा कहने मेरे अंदरों आवाज आई मैं जावांगा कहने मैं जो उन्होंने किया अपने सीनियर्स नु अपने चेयरमैन नु वो कहंदा ना तू एडा वड्डा अफसर तैनू असीं थोड़ा खोना चाहने आ तू नहीं जा सकता पर कहंदे नहीं मैं कहंदा जावां। अफसरां ने रोक जिद्दां मूवी च दिखाया गया अफसरां ने रोकया जाण हां हां जी चीफ मिनिस्टर ने रोकया। अच्छा सीएम ने खुद रोकया उन्होंने ए वो कहंदे मैं जावांगा। अच्छा इन्होंने आप ही इन्वेंट किया है सारा आप ही किया सारा सारी इन्हां दी खुद दी खोज सी की उस तो पहला कभी इतना दा रेस्क्यू ऑपरेशन नहीं सी होया। ए इट वाज द फर्स्ट मतलब पहला ऑपरेशन इंडिया दा सीगा जिहड़ा इस तरह दा होया सी थ्रू कहंदे मैं किताबां च पढ़िया सीगा पर प्रैक्टिकली कदे नहीं होया वर्ल्ड च पहली बार होया वर्ल्ड इज द फर्स्ट पहला ऑपरेशन। होर थावां ते भी इदां जुझारू हो के मूहरे लग के बाकियां दीयां दिक्कतां नूं अपनी दिक्कत समझ के मूहरे हो के लगदे सीगे बाकी होर भी बड़ियां कहानियां होणियां तुहाडे कोल जदों किसी की मुसीबत नूं अपने ही समझ के ते जी ओह लेबर जिहड़ी सी ना उहनां नूं ओह बहुत ज़्यादा प्यार करदे सी। अच्छा जदों भी कदे कोई लेबर आए यूनियन का कहना नहीं सी मनदे। अच्छा इह लेबर दे नाल चलदे सीगे ते लेबर दे नाल ही कहंदे मैं अपनी लेबर नूं बचाना है यूनियनां दा की है उन्होंने खत्म कर दें दिंदे सीगे। अच्छा कई जगह ते महीना महीना स्ट्राइक कर रही हैं पर ये नहीं डोले ये कहंदे नहीं मैं अपने सिर्फ लेबर है मैं आई एम विद दैम नहीं तो इटापट अफसर हुए तो यूनियन तो कभी पास हो नहीं सकता डरे नहीं सी कदे यूनियन ना किसी बंदे तो नहीं सी डरते ना ना वो कहंदे मैं सिर्फ रब तो डरदा दलेर सीगे पूरे जिंदगी ओनी मैं रब तो डरदा परमात्मा च पूरा विश्वास रखदे पूरा कहंदे मैं मौत एक बार ही आनी है रोज रोज नहीं आनी घबराना ही नहीं हमेशा मैं कहना तू ये फिक्र ना कर मौत एक बार ही आनी है बार बार थोड़ी आनी है। अच्छा ते ए कोल फील्ड मन्ने होए बहादुर ਸੀਗੇ ਮਤਲਬ ਕਿ ਜਦੋਂ ਤੁਹਾਨੂੰ ਇਦਾਂ ਕਹਿੰਦੇ ਸੀ ਤੁਸੀਂ ਕੀ ਅੱਗੋਂ ਕਹਿੰਦੇ ਆਮ ਤੌਰ ਤੇ ਕੋਈ ਮੌਤ ਦੀ ਗੱਲ ਕਰਦਾ ਮੈਂ ਖੁਦ ਬਹਾਦਰ ਸੀ ਜੀ ਮੈਂ ਸਿੰਘਣੀ ਹੋ ਕੇ ਮੈਂ ਖੁਦ ਬਹਾਦਰ ਉਹ ਤੁਹਾਡਾ ਜਿਵੇਂ ਕਿਰਦਾਰ ਪਰਨੀਤੀ ਚੋਪੜਾ ਨੇ ਕੀਤਾ ਬਿਲਕੁਲ ਸਹੀ ਵੈਰੀ ਨਾਈਸ ਵੈਰੀ ਉਹ ਤਾਂ ਜਦੋਂ ਮੈਂ ਕਿਰਦਾਰ ਦੇਖਦੀ ਹਾਂ ਮੈਨੂੰ ਆਪਣਾ ਆਪ ਹੀ ਲੱਗਦਾ ਕਿ ਹਾਂ ਸਾਡਾ ਇੱਕ ਬੜਾ ਲਵਿੰਗ ਕਪਲ ਸੀਗਾ ਕਿਵੇਂ ਦਾ ਲੱਗਾ ਜਦੋਂ ਪਰਨੀਤੀ ਚੋਪੜਾ ਤੁਹਾਡਾ ਜਿਹੜਾ ਰੋਲ ਪਲੇ ਕਰਦੀ ਪਈ ਹੈ ਉਹ ਮੈਂ ਕਿਉਂਕਿ ਉਹ ਆਇਆ ਸੀਗਾ ਟੀਨੂ ਉਹਨੇ ਸਾਰਾ ਕਿਰਦਾਰ ਸਾਡਾ ਵੇਖਿਆ ਘਰ ਵੇਖਿਆ ਬਾਹਰ ਵੇਖਿਆ ਉਹ ਕਾਫੀ ਹੱਦ ਤੱਕ ਮੇਰਾ ਕਰੈਕਟਰ ਜਾਣਦਾ ਸੀਗਾ। ਅੱਛਾ ਤੇ ਇਸ ਕਰਕੇ ਉਹਨੇ ਉਹੀ ਉੱਥੇ ਪ੍ਰੈਡਿਕਟ ਕੀਤਾ ਔਰ ਬਹੁਤ ਅੱਛਾ ਪਰਨੀਤੀ ਨੇ ਨਿਭਾਇਆ ਆਈ ਐਮ ਸੋ ਹੈਪੀ ਤੁਸੀਂ ਮਿਲੇ ਉਹਨਾਂ ਨੂੰ ਖੁਸ਼ੀ ਨਹੀਂ ਮੈਂ ਮਿਲੀ ਨਹੀਂ। ਅੱਛਾ ਉਹਨਾਂ ਨੂੰ ਮਿਲਦੀ ਹੋਇਆ ਕਦੀ ਅਕਸ਼ੇ ਨੂੰ ਜਾਂ ਕਦੀ ਬਾਕੀ ਟੀਮ ਨਾ ਮੈਂ ਕਿਸੇ ਨੂੰ ਨਹੀਂ ਮਿਲੀ ਮੇਰੇ ਵੱਡਾ ਬੇਟਾ ਇਹ ਮਿਲਿਆ। ਅੱਛਾ ਇਹ ਮਿਲੇ ਇਹ ਇੰਡੀਆ ਸੀਗਾ ਪਿੱਛੇ ਜੇ ਗਿਆ ਤੇ ਉਹਨਾਂ ਨੇ ਬੁਲਾਇਆ ਸੀ ਤੇ ਗਿਆ ਓਕੇ ਉਦੋਂ ਗਏ। ਅੱਛਾ ਭਾਜੀ ਜਦੋਂ 89 ਦੇ ਵਿੱਚ ਇਹ ਸਾਰਾ ਆਪਰੇਸ਼ਨ ਹੋਇਆ ਮਿਸ਼ਨ ਰਾਣੀਗੰਜ ਚੱਲਦਾ ਆ ਤੁਸੀਂ ਉਦੋਂ ਕਿੰਨੇ ਸਾਲਾਂ ਦੇ ਸੀਗੇ? ਮੈਂ ਜੀ 16 ਸਾਲ ਦਾ ਸੀਗਾ। ਫਿਰ ਤੁਹਾਨੂੰ ਤਾਂ ਯਾਦ ਹੋਣਾ ਉਸ ਵਕਤ ਸਾਰਾ ਕੁਛ ਆਪਣੀ ਹੋਸ਼ 'ਚ ਸੀਗੇ ਤੁਸੀਂ ਪੂਰਾ। ਹਾਂਜੀ ਮੈਨੂੰ ਯਾਦ ਵੀ ਹੈ ਮੈਂ ਸਪੈਸ਼ਲ ਫਿਰ ਗਿਆ ਵੀ ਸੀਗਾ ਸਾਈਟ ਤੇ ਥੋੜੇ ਦਿਨਾਂ ਬਾਅਦ ਵੇਖ ਕੇ ਆਇਆ ਸਾਰਾ। ਅੱਛਾ ਉੱਥੇ ਦੇਖ ਕੇ ਕੁਛ ਸੀਗਾ ਹੀ ਨਹੀਂ ਸਾਰੀ ਜ਼ਮੀਨ ਮਤਲਬ ਉਹ ਥੱਲੇ ਡਿੱਗੀ ਹੋਈ ਸੀਗੀ ਸੀਗੀ ਪਾਣੀ ਕਰਕੇ। ਹਾਂਜੀ ਤੇ ਕਲੈਪਸ ਹੋ ਗਿਆ ਸੀ ਸਾਰਾ ਹੀ। ਤੇ ਜਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਡੇ ਪਾਪਾ ਇੱਦਾਂ ਜਾ ਰਹੇ ਨੇ ਜ਼ਮੀਨ ਦੇ ਵਿੱਚ ਤੇ ਤੁਹਾਡਾ ਕੀ ਫਸਟ ਮਤਲਬ ਕਿ ਤੁਹਾਨੂੰ ਕੁਛ ਕਿਹਾ ਸੀਗਾ ਵੀ ਤੁਹਾਨੂੰ ਕਿਹਾ ਵੀ ਪਾਪਾ ਨੂੰ ਰੋਕੋ ਜਾਂ ਫਿਰ ਇਹਨਾਂ ਦਾ ਕੀ ਸੀਗਾ ਉਦੋਂ ਫਸਟ ਥਿੰਗ? ਉਹ ਰੁਕਣ ਵਾਲੇ ਹੈ ਹੀ ਨਹੀਂ ਸੀ ਅਸੀਂ ਰੋਕਿਆ ਵੀ ਨਹੀਂ। ਅੱਛਾ ਮਤਲਬ ਮਨ ਚ ਡਰ ਆਇਆ? ਹਾਂ ਨਹੀਂ ਸਾਨੂੰ ਫੇਥ ਸੀ ਉਹਨਾਂ ਤੇ ਬਹੁਤ ਜ਼ਿਆਦਾ ਕਿ ਹੀ ਇਜ਼ ਕੈਪੇਬਲ ਆਫ ਡੂਇੰਗ ਦੀ। ਹਾਂਜੀ ਸਾਨੂੰ ਪਹਿਲਾਂ ਕੰਫੀਡੈਂਸ ਸੀਗਾ ਕਿ ਜੇ ਉਹ ਕੁਛ ਕਰ ਰਹੇ ਨੇ ਉਹਨਾਂ ਨੂੰ ਪਤਾ ਕੀ ਕਰ ਰਹੇ ਗਏ ਉਹ। ਓਕੇ ਤੁਸੀਂ ਫਿਰ ਉਦੋਂ ਸਕੂਲ 'ਚ ਪੜ੍ਹਦੇ ਸੀ ਉਸ ਟਾਈਮ? ਹਾਂਜੀ। ਓਕੇ ਜਦੋਂ ਸਕੂਲ 'ਚ ਫਿਰ ਸਾਰਿਆਂ ਨੂੰ ਪਤਾ ਲੱਗਾ ਇੱਕ ਮਾਣ ਵਧਿਆ ਹੋਣਾ ਸਕੂਲ ਦੇ ਵਿੱਚ ਸਾਰਿਆਂ ਨੇ ਰਿਗਾਰਡ ਕੀਤਾ ਹੋਣਾ ਉਸ ਚੀਜ਼ ਦਾ? ਹਾਂਜੀ ਇਨਫੈਕਟ ਜਿਹੜੇ ਸਾਡੇ ਸਕੂਲ ਦੇ ਪ੍ਰਿੰਸੀਪਲ ਸੀਗੇ ਉਹਨਾਂ ਨੇ ਮੈਨੂੰ ਅਸੈਂਬਲੀ 'ਚ ਬੁਲਾ ਕੇ ਓਨਰ ਕੀਤਾ ਹੈਗਾ। ਅੱਛਾ ਹਾਂਜੀ ਸਾਰੇ ਬੱਚਿਆਂ ਨੂੰ ਦੱਸਿਆ ਕਿ ਸਾਰਾ ਦੱਸਿਆ ਕਿ ਇਹਦੇ ਫਾਦਰ ਨੇ ਇੱਦਾਂ ਕੀਤਾ ਅਤੇ ਉਹਨਾਂ ਦਾ ਬੇਟਾ ਹੈਗਾ ਅਤੇ ਇਹ ਵੀ ਉਸ ਚੰਗਾ ਹੀ ਕਰੂਗਾ ਕੁਛ ਨਾ ਕੁਛ। ਕੀ ਬਾਤ ਹੈ। ਹਾਂਜੀ ਅੱਛਾ ਹੁਣ ਤੁਸੀਂ ਇਹ ਕਹਾਣੀ ਗਾ ਆਪਣੇ ਬੱਚਿਆਂ ਨੂੰ ਵੀ ਸੁਣਾਉਂਦੇ ਹੋ? ਹਾਂਜੀ ਦੇਖੀ ਦਿਖਾਈ ਫਿਲਮ ਉਹਨਾਂ ਨੂੰ? ਮੇਰਾ ਬੇਟਾ ਤਾਂ ਬਹੁਤ ਜ਼ਿਆਦਾ ਮਤਲਬ ਮੇਰੇ ਫਾਦਰ ਦੇ ਨਾਲ ਅਟੈਚ ਸੀਗਾ। ਅੱਛਾ ਉਹ ਤਾਂ ਦਾਦੇ ਪੋਤੇ ਦੀ ਯਾਰੀ ਬਹੁਤ ਕਮਾਲ ਦੀ ਹੁੰਦੀ ਹੈ ਨਾ। ਹਾਂਜੀ ਉਹ ਤਾਂ ਯਾਰ ਯਾਰ ਕਰਕੇ ਗੱਲ ਕਰਦਾ ਹੈਗਾ ਜਾਓ ਯਾਰ ਉਹ ਵੀ ਜਾ ਯਾਰ ਬਹੁਤ ਜ਼ਿਆਦਾ ਮਤਲਬ ਉਹਨਾਂ ਦੀ ਆਪਸ 'ਚ ਠੀਕ ਹੈ। ਹਾਂਜੀ ਅਤੇ 2019 ਦੇ ਵਿੱਚ ਪੂਰੇ ਹੁੰਦੇ ਨੇ? ਹਾਂਜੀ 2019 26 ਨਵੰਬਰ। ਕਿੰਨੇ ਸਾਲਾਂ ਦੇ ਸੀਗੇ ਜਦੋਂ ਪੂਰੇ ਹੋਏ? 80 ਸਾਲ। 80 ਸਾਲ
ਐਗਜੈਕਟਲੀ 22 ਨੂੰ 80 ਸਾਲ ਦੇ ਹੋਏ ਸੀਗੇ 26 ਨੂੰ ਚਲੇ ਗਏ ਉਦੋਂ ਤੱਕ ਦੱਸਦੇ ਪੂਰੇ ਫਿੱਟ ਰਹੇ ਹੋ ਹਾਂਜੀ ਬਸ ਫਿੱਟ ਮੈਂ ਕਿਹਾ ਤੁਹਾਨੂੰ ਦੱਸਾਂ ਉੱਠ ਕੇ ਗਏ ਖਾਣਾ ਖਾਧਾ ਬਾਥਰੂਮ ਗਏ ਜਾਂਦੇ ਹੁੰਦੇ ਸੀ ਮੈਡੀਕਲ ਕਾਲਜ ਬੇਟੇ ਨਾਲ ਜਾਂਦੇ ਸੀ ਹੋਸਪਿਟਲ ਸੀ ਆਪਣਾ ਬੇਟੇ ਦਾ ਹੈਗਾ ਅਤੇ ਹੀ ਵਾਜ਼ ਫਿੱਟ ਐਂਡ ਫਾਈਨ ਕੁਛ ਹੋਈ ਨਹੀਂ ਕੁਛ ਤਾਂ ਕਹਿ ਕੇ ਜਾਂਦੇ ਤਕਲੀਫ ਥੋੜ੍ਹੀ ਜਿਹੀ ਹੁੰਦੀ ਨਾ ਓਕੇ ਨਥਿੰਗ ਵਾਸ਼ਰੂਮ 'ਚ ਸੀਗੇ ਲਾਸਟ ਟਾਈਮ ਜਦੋਂ ਪੂਰੇ ਹਾਂਜੀ ਹਾਂਜੀ ਇੱਕਦਮ ਮਤਲਬ ਬੈੱਡ 'ਤੇ ਨਹੀਂ ਪਏ ਤੁਰਦੇ ਫਿਰਦੇ ਹਾਂ ਤੁਰਦੇ ਫਿਰਦੇ ਗਏ ਜੇ ਕਹਿੰਦੇ ਬਾਬਾ ਕਹਿੰਦਾ ਵੀ ਮੈਨੂੰ ਤੁਰਦੇ ਫਿਰਦੇ ਅੰਗ ਸੰਗ ਸਾਰੇ ਤਾਂ ਮੈਂ ਲੈ ਕੇ ਜਾਈ ਉਸ ਤੋਂ ਲੈ ਕੇ ਗਿਆ ਕਿਆ ਬਾਤ ਫਿਟਨੈਸ ਵੱਲ ਪੂਰਾ ਧਿਆਨ ਦਿੰਦੇ ਸੀ ਪੂਰਾ ਜੀ ਪੂਰਾ ਪੂਰਾ ਹੀ ਵਾਜ਼ ਵੈਰੀ ਫਿਟ ਜਿਮ ਐਵਰੀਥਿੰਗ ਨਾ ਅੱਛਾ ਜਿਹੜੀ ਜਦੋਂ ਇਹ ਮੂਵੀ ਦੀ ਸਟੋਰੀ ਬਣੀ ਆ ਉਸ ਵੇਲੇ ਦੀ ਸਾਨੂੰ ਕੋਈ ਗੱਲ ਦੱਸੋ ਕਿੱਦਾਂ ਡਾਇਰੈਕਟਰ ਨੇ ਤੁਹਾਡੇ ਤੱਕ ਰੀਚ ਕੀਤੀ ਰਾਈਟਰ ਨੇ ਕੀਤੀ ਕਿੰਨੇ ਕੀਤੀ ਕਿਵੇਂ ਕੀਤੀ ਉਹ ਕਿੰਨੇ ਤੁਹਾਡੇ ਨਾਲ ਕੀਤੀ ਕਿ ਜਾਂ ਗਿੱਲ ਸਾਹਿਬ ਨਾਲ ਆਪ ਕੀਤੀ ਇਹ ਮੈਂ ਰਣਦੀਪ ਦੱਸਿਆ ਅੱਛਾ ਇਸ ਮੂਵੀ ਦੇ ਡਾਇਰੈਕਟਰ ਨੇ ਟੀਨੂ ਦਸਾਈ ਅੱਛਾ ਜਿਹਨਾਂ ਨੂੰ ਸਾਰਾ ਕ੍ਰੈਡਿਟ ਜਾਂਦਾ ਹੈ ਇਹ ਸਾਰਾ ਜੋ ਓਨਰ ਮਿਲਿਆ ਪਾਪਾ ਨੂੰ ਮੂਵੀ ਦੇ ਥਰੂ ਇਹ ਇਹਨਾਂ ਨੂੰ ਮੂਵੀ ਬਾਰੇ ਪਤਾ ਲੱਗਾ ਤੇ ਬੜੇ ਚਿਰ ਤੋਂ ਪਾਪਾ ਨੂੰ ਟਰੈਕ ਕਰ ਰਹੇ ਹੈਗੇ ਬਟ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਹੈ ਕਿੱਥੇ ਨੇ ਗਿੱਲ ਸਾਹਿਬ ਓਕੇ ਫਿਰ ਪਾਪਾ ਨੂੰ ਇੱਕ ਦਿਨ ਫੋਨ ਆਇਆ ਤੇ ਉਹਨਾਂ ਦੱਸਿਆ ਮੈਂ ਐਸੇ ਟੀਨੂ ਦਸਾਈ ਬੋਲ ਰਿਹਾ ਮੈਨੇ ਮੂਵੀ ਬਣਾਈ ਸੀ ਰੁਸਤਮ ਅੱਛਾ ਔਰ ਅੰਕਲ ਕਿਹਾ ਉਹਨੇ ਪਹਿਲਾਂ ਕਿ ਅੰਕਲ ਮੈਂ ਆਪਕੇ ਉੱਪਰ ਮੂਵੀ ਬਣਾਉਣਾ ਚਾਹਤਾ ਪਾਪਾ ਕਹਿੰਦੇ ਆ ਜਾ ਅੰਮ੍ਰਿਤਸਰ ਆ ਜਾ ਮਿਲ ਲੈਂਦੇ ਹਾਂ ਅੰਮ੍ਰਿਤਸਰ ਆਏ ਉਹ ਉਹਨਾਂ ਨੇ ਹੋਟਲ ਬੁੱਕ ਕਰਾਇਆ 4 ਦਿਨਾਂ ਲਈ ਓਕੇ ਪਹਿਲੇ ਦਿਨ ਪਾਪਾ ਨੂੰ ਮਿਲੇ ਰਾਤ ਹੋਟਲ ਰਹੇ ਓਕੇ ਅਗਲੇ ਦਿਨ ਉਹ ਪਾਪਾ ਦੇ ਨਾਲ ਬੈੱਡਰੂਮ 'ਚ ਆ ਕੇ ਮਤਲਬ ਕਿ ਐਜ਼ ਫੈਮਿਲੀ ਮੈਂਬਰ ਰਹਿਣ ਲੱਗ ਪਏ ਉਹਨਾਂ ਨੂੰ ਇੰਨਾ ਚੰਗਾ ਲੱਗਾ ਕਿ ਇੰਨਾ ਵਧੀਆ ਇਨਸਾਨ ਗਿੱਲ ਸਾਹਿਬ ਨੇ ਜਾਣ ਨਹੀਂ ਦਿੱਤਾ ਹਾਂਜੀ ਫਿਰ ਉਹ ਰਹੇ ਉੱਥੇ ਫਿਰ ਪਾਪਾ ਨੇ ਸਾਰਾ ਦੱਸਿਆ ਉਹਨਾਂ ਨੂੰ ਫਿਰ ਲੈ ਕੇ ਗਏ ਸਾਈਟ 'ਤੇ ਜਿੱਥੇ ਹੋਇਆ ਅੱਛਾ ਸਾਰੀ ਸਟੋਰੀ ਦੱਸੀ ਅੱਛਾ ਫਿਰ ਉੱਥੇ ਲੈ ਕੇ ਗਏ ਜਾ ਕੇ ਨਾਲ ਗਏ ਫਿਰ ਦਿਖਾਇਆ ਸਾਰਾ 3 ਵਾਰੀ ਗਏ ਉੱਥੇ ਓਕੇ ਹਾਂਜੀ ਸਾਰਾ ਦੱਸਿਆ ਕਿੱਦਾਂ ਹੋਇਆ ਕੀ ਹੋਇਆ ਅੱਛਾ ਕਹਾਣੀ ਸਾਰੀ ਉਹਨਾਂ ਨੇ ਖੁਦ ਉਹ ਲਿਖਾਈ ਫਿਰ ਮੂਵੀ ਵਾਸਤੇ ਫਿਜ਼ੀਕਲੀ ਉਹ ਸਾਈਟ ਤੇ ਲੈ ਗਏ ਕਿਹੜੇ ਕਿਹੜੇ ਸਾਲ ਦੇ ਵਿੱਚ ਸਾਰੀ ਕਹਾਣੀ ਫਿਰ ਡਾਇਰੈਕਟਰ ਨੇ ਲਿਖੀ ਸੀਗੀ 2017 'ਚ ਲਿਖੀ ਸੀਗੀ 16-17 'ਚ ਜਾਣ ਤੋਂ 2 ਸਾਲ ਪਹਿਲਾਂ ਹੀ ਦੇਖੋ ਹਨਾ ਕਿਆ ਬਾਤ ਮਤਲਬ ਉਸ ਟਾਈਮ 78 ਇਅਰਸ ਦੀ ਉਹਨਾਂ ਦੀ ਆਪਣੀ ਏਜ ਸੀਗੀ ਜਦੋਂ ਸਾਰੀ ਕਹਾਣੀ ਨਾਲ ਉੱਥੇ ਪਹੁੰਚ ਕੇ ਦਿਖਾਈ ਸਾਰਾ ਕੁਝ ਦੱਸਿਆ ਹਾਂਜੀ ਤੇ ਹੁਣ ਜਿਹੜੇ ਮਿਸਟਰ ਟੀਮ ਦਸਾਈ ਨੇ ਉਹ ਪਾਪਾ ਨੂੰ ਪਾਪਾ ਜੀ ਕਹਿੰਦੇ ਨੇ ਕਿ ਇੰਨਾ ਜ਼ਿਆਦਾ ਓਨਰ ਮਤਲਬ ਕਿ ਰਿਸਪੈਕਟ ਤੇ ਉਹਨਾਂ ਦਾ ਆਪਸ 'ਚ ਬਹੁਤ ਜ਼ਿਆਦਾ ਬੌਂਡਿੰਗ ਬਣ ਗਈ ਸੀਗੀ ਠੀਕ ਹੈ ਜੀ ਹਾਂਜੀ ਤਾਂ ਆ ਕੇ ਸਾਡੇ ਘਰ ਹੀ ਰਹਿੰਦੇ ਸੀ ਫਿਰ ਉਹ ਓਕੇ ਹਾਂਜੀ ਤੇ ਮੂਵੀ ਦਾ ਸ਼ੂਟ ਸਾਰਾ ਉਹਨਾਂ ਦੇ ਜਾਣ ਤੋਂ ਬਾਅਦ ਸ਼ੁਰੂ ਹੋਇਆ ਨਾ ਹਾਂਜੀ ਮੂਵੀ ਦੇ ਸਾਰੇ ਫਿਰ ਜੋ ਵੀ ਗੱਲਬਾਤ ਸ਼ੁਰੂ ਹੋਈ ਇਹਦੀ ਡਾਇਰੈਕਸ਼ਨ ਦੀ ਐਕਟਿੰਗ ਦੀ ਸਾਰੀ ਉਸ ਤੋਂ ਉਹਨਾਂ ਦੇ ਜਾਣ ਤੋਂ ਬਾਅਦ ਠੀਕ ਹੈ ਅੱਛਾ ਇੱਕ ਹੋਰ ਚੀਜ਼ ਜਦੋਂ ਇਹ ਮੂਵੀ ਹੁਣ ਨੈੱਟਫਲਿਕਸ 'ਤੇ ਆਈ ਹਾਂਜੀ ਤੇ ਮੂਵੀ ਹੋਰ ਵੱਡੀ ਹੋ ਗਈ ਪਹਿਲਾਂ ਸਿਨੇਮੇ ਘਰਾਂ ਦੇ ਵਿੱਚ ਆਈ ਤੁਹਾਨੂੰ ਵੀ ਇਹਦਾ ਫਰਕ ਮਹਿਸੂਸ ਹੋਇਆ ਨੈੱਟਫਲਿਕਸ 'ਤੇ ਮੂਵੀ ਜਦੋਂ ਗਈ OTT ਦੇ ਪਲੇਟਫਾਰਮ ਤੇ ਆਉਣ ਤੋਂ ਬਾਅਦ ਤਾਂ ਮੈਨੂੰ ਆਸਟ੍ਰੇਲੀਆ ਨਿਊਜ਼ੀਲੈਂਡ ਅੱਛਾ ਆਪਣਾ ਅਮਰੀਕਾ ਕੈਨੇਡਾ ਹਰ ਪਾਸੋਂ ਮਤਲਬ ਕਿ ਫੇਸਬੁੱਕ 'ਤੇ ਫੋਨ ਕਾਲਸ ਮੈਸੇਜਸ ਆਉਣੇ ਸ਼ੁਰੂ ਹੋ ਗਏ ਕਿ ਕੀ ਕਹਿੰਦੇ ਨੇ ਲੋਕ ਫੋਨ ਕਰਕੇ ਕਿੱਦਾਂ ਦੀ ਗੱਲ ਕਰਦੇ ਉਹ ਕਹਿੰਦੇ ਕਿ ਬਹੁਤ ਮਤਲਬ ਕਿ ਹਾਰਟ ਟੱਚਿੰਗ ਮੂਵੀ ਰਿਐਲਿਟੀ ਅਤੇ ਐਜ਼ ਅ ਟਰੂ ਸਿੱਖ ਹੀ ਡਿਡ ਹਿਜ਼ ਡਿਊਟੀ ਜੋ ਉਹਨਾਂ ਨੂੰ ਕਰਨਾ ਚਾਹੀਦਾ ਸਿੱਖਾਂ ਦਾ ਮਾਣ ਬਣਾਇਆ ਨਾ ਬਹੁਤ ਤੁਹਾਨੂੰ ਕੀ ਲੱਗਦਾ ਇਹ ਸਾਰੇ ਕੁਛ ਪਿੱਛੇ ਉਹਨਾਂ ਨੂੰ ਜਜ਼ਬਾ ਕਿੱਥੋਂ ਬਹਾਦਰੀ ਕਿੱਥੋਂ ਮਿਲਦੀ ਸੀ ਉਹ ਜੀ ਸ਼ੁਰੂ ਤੋਂ ਹੀ ਬਹਾਦਰ ਸੀ ਉਹ ਕਹਿੰਦੇ ਮੈਂ 17 ਸਾਲ ਦਾ ਸੀ ਜਦੋਂ ਦਾ ਮੈਂ ਸੋਚਿਆ ਹੀ ਨਹੀਂ ਕਦੇ ਕੰਮ ਹੀ ਕੰਮ ਉਹ ਵਾਜ਼ ਵੈਰੀ ਹਾਰਡ ਵਰਕਿੰਗ ਪਰਸਨ ਔਰ ਦਿਮਾਗ ਬੜਾ ਸੀ ਸਟਰੋਂਗ ਬੜੇ ਸੀਗੇ ਅੱਛਾ ਜੀ ਡਰਦੇ ਨਹੀਂ ਸੀ ਕਿਸੇ ਤੋਂ ਨਾ ਡਰ ਨਹੀਂ ਸੀ ਉਹਨਾਂ ਦੇ ਜਿਹੜੇ ਜਨਮ ਉਹਨਾਂ ਦਾ ਕਿੱਥੋਂ ਦਾ ਸੀਗਾ ਜਾਂ ਤੁਸੀਂ ਰਹਿੰਦੇ ਕਿੱਥੇ ਰਿਹਾਇਸ਼ ਕਿੱਥੇ ਉਹਨਾਂ ਜਨਮ ਸਠਿਆਲਾ ਅੱਛਾ ਬਾਬਾ ਬਕਾਲ ਜਿੱਥੇ ਗੁਰਦੁਆਰਾ ਸਾਹਿਬ ਹਾਂ ਜੀ ਉੱਥੇ ਡਿਸਟ੍ਰਿਕਟ ਨਾਨਕੇ ਸੀ ਉਹਨਾਂ ਦੇ ਉੱਥੇ ਜਨਮ ਉਹਨਾਂ ਦਾ ਉੱਥੇ ਹੋਇਆ ਸੀਗਾ ਓਕੇ ਜਿਹੜਾ ਉਹਨਾਂ ਜੰਮਪਾਲ ਹੈ ਉਹ ਉਹਨਾਂ ਦਾ ਅੰਮ੍ਰਿਤਸਰ ਹੀ ਹੋਇਆ ਪੜ੍ਹੇ ਵੀ ਉੱਥੇ ਖਾਲਸਾ ਕਾਲਜ 'ਤੇ ਖਾਲਸਾ ਸਕੂਲ ਖਾਲਸਾ ਕਾਲਜ ਉੱਥੇ ਹੀ ਪੜ੍ਹੇ ਐਂਡ ਉਹ ਭੰਗੜੇ ਦੇ ਸੀਗੇ ਕੈਪਟਨ ਓਕੇ ਹਾਕੀ ਖੇਡਦੇ ਸੀਗੇ ਅੱਛਾ ਸ਼ੌਕ ਸੀਗਾ ਗੇਮਸ ਦਾ ਵੀ ਅਤੇ ਐਂਡ ਹੀ ਵਾਜ਼ ਬਹੁਤ ਵਧੀਆ ਔਫਿਸਰ ਜਿੱਥੇ ਜਾਂਦੇ ਸੀ ਪ੍ਰੋਡਕਸ਼ਨ ਵਧਾਉਂਦੇ ਆਪਣਾ ਨਾਮ ਕਰਦੇ ਸੀਗੇ ਅਤੇ ਜਿਹੜੀ ਵੀ ਮਾਈਂਡ ਦੇ ਵਿੱਚ ਉਹਨਾਂ ਡਿਊਟੀ ਲੱਗਦੀ ਸੀਗੀ ਲੋਕ ਮੰਗ ਕੇ ਉਹਨਾਂ ਕਹਿੰਦੇ ਸਾਡੇ ਕੋਲ ਆਓ ਅੱਛਾ ਹਾਂਜੀ ਬੜਾ ਅੱਛਾ ਨਾਮ ਸੀ ਬੜੇ ਲੋਕਾਂ ਨੂੰ ਪਿਆਰ ਕਰਦੇ ਸੀ ਅੱਛਾ ਸਮਝਦੇ ਸੀਗੇ ਬਿਲਕੁਲ ਠੀਕ ਅੱਛਾ ਮੂਵੀ ਦੇ ਵਿੱਚ ਜਿਹੜਾ ਉਹ ਨੈਗੇਟਿਵ ਕੈਰੈਕਟਰ ਵੀ ਦਿਖਾਇਆ ਗਿਆ ਉਹ ਰੀਅਲ ਲਾਈਫ 'ਚ ਸੀਗਾ ਉਹਦੇ ਯੈਸ ਇਟ ਵਾਸ ਦੇ ਸੀਗੇ ਉਹ ਪੁੱਲ ਬੈਕ ਕਰਦੇ ਸੀ ਖਿੱਚਦੇ ਸੀਗੇ ਬਿਲਕੁਲ ਖਿੱਚਿਆ ਉਹਨੇ ਬਹੁਤ ਖਿੱਚਿਆ ਇਹਦਾ ਹਿਊਮਨ ਨੇਚਰ ਆ ਇਹ ਉਹਨਾਂ ਦੱਸਿਆ ਸਾਨੂੰ ਸਾਰਾ ਅੱਛਾ ਸਾਰੀ ਤੁਹਾਨੂੰ ਕਹਾਣੀ ਦੱਸੀ ਦੱਸਿਆ ਕਿ ਉਹ ਜਿਹੜਾ ਸੀਗਾ ਉਹ ਐਕਚੁਅਲੀ ਸੀਗਾ CMD ਓਕੇ
ਜਿਹੜਾ ਸਭ ਤੋਂ ਵੱਡਾ ਉੱਥੇ ਹੁੰਦਾ ਆਪਣਾ ਅਫਸਰ ਅਫਸਰ ਹਾਂਜੀ ਕੋਲ ਇੰਡੀਆ ਲਿਮਿਟਿਡ ਓਕੇ ਉਹਨੇ ਕਾਫੀ ਖਿੱਚਿਆ ਪਰ ਇਹ ਜੋ ਵਾਹਿਗੁਰੂ ਨੇ ਕਰਨਾ ਓਕੇ ਇਹਨਾਂ ਫਿਰ ਜਦੋਂ 89 ਦੇ ਵਿੱਚ ਆਪਰੇਸ਼ਨ ਹੋਇਆ ਘਰੇ ਆ ਕੇ ਤੁਹਾਨੂੰ ਆਪ ਕਹਾਣੀ ਸੁਣਾਈ ਸਾਰੀ ਵੀ ਕੀ ਉੱਥੇ ਘਟਿਆ ਵਾਪਰਿਆ ਕਿੱਦਾਂ ਹੋਇਆ ਅਖੀਰ ਦੇ ਵਿੱਚ ਜਿਹੜਾ ਸੀਨ ਆਉਂਦਾ ਜਦੋਂ ਉਹ ਕੈਪਸੂਲ ਦੇ ਵਿੱਚ ਉਹਨਾਂ ਨੇ ਆਪ ਉੱਤੇ ਆਉਣਾ ਹੁੰਦਾ ਜਦੋਂ ਬੇਹੋਸ਼ ਵੀ ਹੋ ਜਾਂਦੇ ਆ ਜਿਹੜਾ ਹਥੌੜੀ ਵੀ ਗਾਇਬ ਹੋ ਜਾਂਦੀ ਆ ਉਹ ਅਸਲ ਦੇ ਵਿੱਚ ਇੱਦਾਂ ਹੀ ਹੋਇਆ ਸੀ ਸਾਰਾ ਕੁਛ ਹਾਂਜੀ ਹਥੌੜੀ ਤੇ ਗਿਰ ਗਈ ਸੀ ਗਾਰੇ 'ਚ ਅੱਛਾ ਗਾਰੇ 'ਚ ਲੱਭੀ ਨਹੀਂ ਨਾ ਫਿਰ ਲੱਭੀ ਨਹੀਂ ਫਿਰ ਜਿਸ ਤਰ੍ਹਾਂ ਮੈਂ ਮੂਵੀ ਦਿਖਾਇਆ ਹਾਂ ਉਸ ਤਰ੍ਹਾਂ ਹੀ ਹੋਇਆ ਫਿਰ ਉਹਦੇ ਨਾਲ ਪਤਾ ਲੱਗਿਆ ਵੀ ਹੀ ਇਜ਼ ਅ ਲਾਈਫ ਓਕੇ ਹੈਗੇ ਨੇ ਓਕੇ ਕਿੰਨਾ ਚਿਰ ਉਹ ਰਿਸਪੋਂਡ ਬੈਕ ਨਹੀਂ ਕਰ ਸਕੇ ਉੱਪਰ ਹਾਂਜੀ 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 ਉਹਨਾਂ ਸੋਚਿਆ ਵੀ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ ਓਕੇ 66 ਲਾਸਟ ਬੰਦਾ ਸੀ ਤੇ ਕਿਉਂਕਿ ਥੱਲੇ ਗੈਸ ਬਣਨੀ ਸ਼ੁਰੂ ਹੋ ਗਈ ਸੀਗੀ ਤੇ ਉਹ ਗਾਰਾ ਬਹੁਤ ਹੋ ਗਿਆ ਸੀ ਪਾਣੀ ਕਰਕੇ ਉਹ ਕੈਪਸੂਲ ਦੇ ਨਾਲ ਜਿਹੜਾ ਗਾਰਾ ਥੱਲੇ ਜਾਂਦਾ ਸੀ ਹਾਂਜੀ ਹਾਂਜੀ ਉਹ ਠੀਕ ਦਿਖਾਇਆ ਓਕੇ ਬੜੀ ਮੁਸ਼ਕਿਲ ਨਾਲ ਫਿਰ ਉਹਨਾਂ ਨੇ ਦਰਵਾਜ਼ਾ ਖੋਲਿਆ ਉਹਦੇ 'ਚ ਗਏ ਨੇ ਓਕੇ ਖੜੇ ਹੋਏ ਆ ਤੇ ਫਿਰ ਉਹ ਆਏ ਅੱਛਾ ਇਹ ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਰੀ ਉਮਰ ਹੀ ਐਡਾ ਮਹਾਨ ਕੰਮ ਆ ਕਿ ਉਹ ਲੋਕਾਂ ਹੋਰਾਂ ਨੂੰ ਵੀ ਬਹੁਤ ਪ੍ਰੇਰਨਾ ਬਾਕੀ ਮੂਵੀ ਦੇਖ ਕੇ ਲੱਗਾ ਯਾਰ ਵੀ ਸਰਦਾਰ ਅਸਲ 'ਚ ਕਿਰਦਾਰ ਇਹ ਆ ਸਾਨੂੰ ਇੱਦਾਂ ਦਾ ਸਰਦਾਰ ਬਣਨਾ ਚਾਹੀਦਾ ਜੇ ਹੋਈਏ ਕਿਤੇ ਕੋਈ ਸਾਨੂੰ ਗੁਰੂ ਸਾਹਿਬਾਂ ਤੋਂ ਵੀ ਨੋ ਡਾਊਟ ਪ੍ਰੇਰਨਾ ਮਿਲਦੀਆਂ ਨੇ ਪਰ ਅਜਿਹੀਆਂ ਕਹਾਣੀਆਂ ਉਹ ਵੀ ਇੱਕ ਆਮ ਬੰਦਿਆਂ ਦੀ ਜ਼ਿੰਦਗੀ 'ਚ ਬਹੁਤ ਵੱਡਾ ਰੋਲ ਪਲੇ ਕਰਦੀਆਂ ਨੇ ਨਾ ਕੁਛ ਇੱਦਾਂ ਦੀਆਂ ਕਹਾਣੀਆਂ ਵੀ ਤੁਹਾਨੂੰ ਲੋਕਾਂ ਨੇ ਸਾਂਝੀਆਂ ਕੀਤੀਆਂ ਆਪਣੀਆਂ ਨਿੱਜੀ ਜ਼ਿੰਦਗੀ ਦੀਆਂ ਜੋ ਮੂਵੀ ਦੇਖਣ ਤੋਂ ਬਾਅਦ ਜਾਂ ਇਹਨਾਂ ਦੀ ਕਹਾਣੀ ਸੁਣਨ ਤੋਂ ਬਾਅਦ ਕੋਈ ਗੱਲ ਤੁਸੀਂ ਸਾਡੇ ਨਾਲ ਜਿਹੜੀ ਲੋਕਾਂ ਦੀ ਸਾਂਝੀ ਕਰਨੀ ਚਾਹੋਦੇ ਲੋਕਾਂ ਦੀ ਬਸ ਸਾਨੂੰ ਬਹੁਤ ਫੋਨ ਕਾਲਸ ਆਉਂਦੇ ਨੇ ਤੇ ਮੈਸੇਜ ਆਉਂਦੇ ਨੇ ਕਿ ਐਜ਼ ਅ ਸਿੱਖ ਜੋ ਉਹਨਾਂ ਨੇ ਕਰਤਾ ਮਤਲਬ ਕਿ ਅਸੀਂ ਆਪਣੇ ਬੱਚਿਆਂ ਨੂੰ ਸਿਖਾਵਾਂਗੇ ਹੁਣ ਜਾਂ ਇੱਕ ਸੁਸਾਇਟੀ ਵਾਸਤੇ ਮਿਸਾਲ ਹੈ ਕਿ ਰੀਅਲ ਲਾਈਫ ਹੀਰੋਜ਼ ਜਿਹੜੇ ਹੈਗੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਓ ਓਕੇ ਤੇ ਦੱਸੋ ਕਿ ਅਸੀਂ ਕਿੰਨੇ ਵਧੀਆ ਸਾਰਾ ਕੁਛ ਬੰਦਾ ਕੰਮ ਕਰ ਸਕਦੇ ਹਾਂ ਇਹ ਕਿਹੜੀ ਸਟੇਟ ਕਿਹੜੇ ਸ਼ਹਿਰ ਦੇ ਵਿੱਚ ਸਾਰੀ ਘਟਨਾ ਵਾਪਰੀ ਸੀਗੀ ਇਹ ਜੀ ਵੈਸਟ ਬੰਗਾਲ ਦੇ ਵਿੱਚ ਉੱਥੇ ਇੱਕ ਕਾਲਰੀ ਹੈ ਮਹਾਵੀਰ ਕਾਲਰੀ ਉੱਥੇ ਹੋਇਆ ਸੀ ਓਕੇ ਰਾਣੀਗੰਜ ਪਤਾ ਲੱਗਿਆ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਦੋ ਬੰਦੇ ਆ ਕੇ ਬਿਲਕੁਲ ਜ਼ਮੀਨ ਤੇ ਥੱਲੇ ਲੇਟ ਗਏ ਇਹਨਾਂ ਦੇ ਸਾਹਮਣੇ ਅੱਛਾ ਤੇ ਇਹਨਾਂ ਨੂੰ ਪ੍ਰਣਾਮ ਕਰਨ ਲਈ ਵੀ ਐ ਤੇ ਉਹ ਫਿਰ ਕਹਿੰਦੇ ਫਿਰ ਉਹ ਹੈਰਾਨ ਹੋ ਗਿਆ ਕਿਹਨੂੰ ਕਹਿੰਦਾ ਐਡੀ ਤੁਹਾਡੀ ਇੱਜ਼ਤ ਅੱਛਾ ਈਵਨ ਮੂਵੀ ਤੋਂ ਬਾਅਦ ਇੱਕ ਆਪਣੀ ਜਿਹੜੀ ਆਉਂਦੀ ਹੈ ਨਾ ਆਹ ਜਿਹੜੇ ਤੇ ਟੈਲੀਫੋਨ ਤੇ ਉੱਥੇ ਉਹ ਰੀਅਲ ਬੰਦਾ ਜਿਹੜਾ ਉੱਥੇ ਸੀਗਾ ਉਹਨੇ ਆਪਣੀ ਇੰਟਰਵਿਊ ਦਿੱਤੀ ਆ ਓਕੇ ਮਤਲਬ ਜਿਹੜਾ ਮੌਕੇ ਤੇ ਮੌਜੂਦ ਸੀ ਉਹਨੇ ਦੱਸਿਆ ਉੱਥੇ ਜਿਹੜੇ ਲੋਕ ਸੀ ਜਦੋਂ ਇਹਨਾਂ ਨੇ ਲੋਕਾਂ ਨੂੰ ਬਚਾਇਆ ਲੋਕਾਂ ਨੇ ਇਹਨਾਂ ਦੀ ਪੂਜਾ ਕਰੀ ਅੱਛਾ ਤੇ ਇਹਨਾਂ ਦਾ ਉੱਥੇ ਦੀ ਕਿਤਾਬ ਹੈ ਨਾ ਜਿਹੜੀ ਹਾਂਜੀ ਬੁੱਕ ਸਕੂਲ 'ਚ ਉੱਥੇ ਇਹਨਾਂ ਦਾ ਛੋਟਾ ਜਿਹਾ ਇਹ ਜ਼ਿਕਰ ਹੈ ਸਾਰਾ ਅੱਛਾ ਸਕੂਲਾਂ ਦੇ ਵਿੱਚ ਸਿਲੇਬਸ 'ਚ ਪੜਾਇਆ ਜਾਂਦਾ ਹਾਂਜੀ ਹਾਂਜੀ ਜ਼ਿਕਰ ਹੈ ਓਕੇ ਇਹ ਵੈਸਟ ਬੰਗਾਲ ਦੇ ਸਕੂਲ 'ਚ ਹਾਂਜੀ ਇਹ ਜਿਹੜਾ ਕੈਪਸੂਲ ਹੈ ਇਹ ਆਪਣੇ ਰਾਂਚੀ ਇੱਕ ਉੱਥੇ ਮਿਊਜ਼ੀਅਮ ਹੈ ਉੱਥੇ ਇਹ ਕੈਪਸੂਲ ਪ੍ਰਿਜ਼ਰਵ ਕੀਤਾ ਗਿਆ ਇਹਦਾ ਮਿਊਜ਼ੀਅਮ ਵਿੱਚ ਉਹ ਸਾਰਾ ਰੱਖਿਆ ਹੋਇਆ ਹੈ ਲੋਕੀ ਜਾ ਕੇ ਦੇਖਦੇ ਆ ਉਹ ਜਾ ਕੇ ਦੇਖਿਆ ਜਾ ਸਕਦਾ ਹਾਂਜੀ ਹਾਂ ਅੱਛਾ ਕਦੀ ਇਹ ਇੱਧਰਲੇ ਬੰਨੇ ਪੰਜਾਬ ਸਰਕਾਰ ਨੂੰ ਜਾਂ ਹੋਰ ਪਾਸੇ ਵੀ ਬੇਨਤੀ ਕੀਤੀ ਕਿ ਅਜਿਹੀਆਂ ਚੀਜ਼ਾਂ ਨੂੰ ਸਿਲੇਬਸ 'ਚ ਲਿਆ ਜਾਏ ਜਾਂ ਕਦੀ ਕੋਈ ਗੱਲਬਾਤ ਤੁਰੀ ਹੋਏ ਦੇਖੋ ਜੀ ਬੜਾ ਇਹ ਸਾਨੂੰ ਖਰਾਬ ਲੱਗਦਾ ਹੈ ਦੁੱਖ ਵੀ ਹੁੰਦਾ ਕਿ ਪੰਜਾਬ ਸਰਕਾਰ ਜਿਨ੍ਹਾਂ ਦੇ ਬੰਦੇ ਨੇ ਐਡੇ ਵੱਡਾ ਬਹਾਦਰੀ ਕੀਤੀ ਇਹਨਾਂ ਨੇ ਇਹਨਾਂ ਨੂੰ ਕੋਈ ਵੀ ਇਨਾਮ ਕੋਈ ਵੀ ਅਵਾਰਡ ਨਹੀਂ ਦਿੱਤਾ ਹੁਣ ਤੱਕ ਦੀ ਕਿਸੇ ਸਰਕਾਰ ਨੇ ਨਾ ਜੀ ਨਾ ਇਹਨਾਂ ਨੂੰ ਨਹੀਂ ਬਿਲਕੁਲ ਨਹੀਂ ਭਾਰਤ ਸਰਕਾਰ ਨੇ ਜਿਹੜਾ ਦਿੱਤਾ ਉਹ ਦਿੱਤਾ ਬਸ ਉਹ ਜਿਹੜਾ ਭਾਰਤ ਸਰਕਾਰ ਓਕੇ ਉਹਨਾਂ ਨੇ ਆਨਰ ਕੀਤਾ ਹੋਰ ਬੜੀਆਂ ਮਤਲਬ ਕਿ ਸਟੇਟਸ ਨੇ ਆਨਰ ਕੀਤਾ ਇਹਨਾਂ ਨੂੰ ਓਕੇ ਪਰ ਅਫਸੋਸ ਇਹਦਾ ਜਿਸ ਆਪਣੇ ਰੋਟਰੀ ਕਲੱਬ ਅੰਮ੍ਰਿਤਸਰ ਵਗੈਰਾ ਉਹਨਾਂ ਨੇ ਕੀਤਾ ਓਕੇ ਬਟ ਸਾਡੀ ਪੰਜਾਬ ਸਰਕਾਰ ਨੇ ਨਹੀਂ ਕੀਤਾ ਪੰਜਾਬ ਸਰਕਾਰ ਨੂੰ ਪਰ ਹੁਣ ਤੇ ਮੈਨੂੰ ਲੱਗਦਾ ਕੱਲੇ ਕੱਲੇ ਘਰ ਨੇ ਰੈਕੋਗਨਾਈਜ਼ ਕਰ ਲਿਆ ਹੁਣ ਤੇ ਕੱਲੇ ਕੱਲੇ ਘਰ ਉਹਨਾਂ ਨੂੰ ਆਪਣੇ ਦਿਲ ਤੋਂ ਮਾਣ ਮਹਿਸੂਸ ਕਰਦਾ ਤੇ ਬਾਕੀ ਜਿਨ੍ਹਾਂ ਨੇ ਅਜੇ ਨਹੀਂ ਵੀ ਮੂਵੀ ਦੇਖੀ ਤੁਸੀਂ ਮਿਸ਼ਨ ਰਾਣੀਗੰਜ ਮੂਵੀ ਨੈੱਟਫਲਿਕਸ 'ਤੇ ਦੇਖ ਸਕਦੇ ਹੋ ਜਾਂ ਹੋਰ ਕਿਸੇ ਵੀ ਪਲੇਟਫਾਰਮ ਦੇ ਜ਼ਰੀਏ ਹੁਣ ਤੇ ਇੰਟਰਨੈਟ ਦੇ ਉੱਤੇ ਅਵੇਲੇਬਲ ਆ ਸਿਨੇਮਾ ਘਰਾਂ ਦੇ ਵਿੱਚ ਥੋੜ੍ਹਾ ਚਿਰ ਪਹਿਲਾਂ ਲੱਗੀ ਸੀ ਜਿਹਦੇ ਵਿੱਚ ਅਕਸ਼ੇ ਕੁਮਾਰ ਅਤੇ ਪਰਿਨੀਤੀ ਚੋਪੜਾ ਮੁੱਖ ਰੋਲ ਜਿਹੜਾ ਉਹਨਾਂ ਨੇ ਪਲੇਅ ਕੀਤਾ ਸਰਦਾਰ ਜਸਵੰਤ ਸਿੰਘ ਗਿੱਲ ਹੋਣਾ ਦੀ ਉਸ ਜੀਵਨੀ 'ਤੇ ਜਿਹਦੇ ਵਿੱਚ ਉਹਨਾਂ ਨੇ 65 ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਚਾਈ
सो गिल साहब तुहाडा ते आंटी तुहाडा बहुत धन्नवाद इत्थे आए तुसी समां कढ़िया गिल साहब दी जिंदगी बारे गल्लां कीतियां सारी कहानी बारे गलबात कीती तुहाडा विशेष तौर ते धन्नवाद क्योंकि हौसला असल च उन्हां नूं घरों ही मिलदा सीगा ते तुसी उहदे विच वड्डा रोल प्ले कीता चैरिटी बिगिंस एट होम बिल्कुल बहुत थैंक यू आंटी सति श्री अकाल मुझे बहुत अच्छा लग्या मिलके तुहानूं थैंक यू सो मच सति श्री अकाल नाइस ऑफ यू जी सो इसी सरदार जसवंत सिंह गिल हुणा दी फैमिली साडे नाल अज दे इस प्रोग्राम दे विच इन्ना ही मैनूं जोगराज सिंह कालो नूं दिओ आग्या तुसीं देखते रहो प्राइम एशिया टीवी तुहाडा अपना तुहाडे लई